ਇੱਕ ਕਾਰ ਬੁਲਟ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਈ ਹੈ ਜਿਸ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਅੰਮ੍ਰਿਤਸਰ ਜਲੰਧਰ ਦੇ ਮੁੱਖ ਮਾਰਗ ਤੇ ਵਾਪਰਿਆ ਹੈ ਜਿੱਥੇ ਰਈਆ ਦੇ ਨੇੜੇ ਪਹਿਲਾਂ ਇੱਕ ਕਾਰ ਬਾਈਕ ਦੇ ਵਿੱਚ ਵੱਜਦੀ ਹੈ ਤੇ ਉਧਰੋਂ ਇੱਕ ਬੁਲਟ ਵੀ ਇਸ ਕਾਰ ਦੇ ਵਿੱਚ ਆ ਵੱਜਦਾ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਕਾਰ ਸੜਕ ਦੇ ਕੰਢੇ ਜਾ ਕੇ ਪਲਟ ਜਾਂਦੀ ਹੈ। ਬੁਲਟ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ ਤਾਂ ਉਧਰ ਬਾਈਕ ਚਾਲਕ ਜਿਸਨੂੰ ਸਭ ਤੋਂ ਜ਼ਿਆਦਾ ਸੱਟਾਂ ਲੱਗਦੀਆਂ ਨੇ ਤਾਂ ਉਸਦੀ ਥਾਂ ਹੀ ਜਾਨ ਨਿਕਲ ਜਾਂਦੀ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਸੜਕ ਤੇ ਪਲਟੀ ਹੋਈ ਕਾਰ ਦੇਖ ਕੇ ਤੁਸੀਂ ਉਸਦਾ ਹਾਲ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਰਹੀ ਹੋਏਗੀ। ਉਧਰ ਬੁਲਟ ਜਿਹੜਾ ਆ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਹੈ। ਸੱਟਾਂ ਬੁਲਟ ਚਾਲਕ ਨੂੰ ਵੀ ਲੱਗੀਆਂ ਨੇ। ਦੂਜੇ ਪਾਸੇ ਬਾਈਕ ਸਵਾਰ ਜੋ ਇਸ ਹਾਦਸੇ ਦੀ ਚਪੇਟ ਚ ਆਇਆ ਉਸਦੀ ਤਾਂ ਥਾਂ ਹੀ ਜਾਨ ਨਿਕਲ ਗਈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਲਾਸ਼ ਨੂੰ ਕਬਜ਼ੇ ਚ ਲਿਆ ਹੈ ਤੇ ਨੁਕਸਾਨੇ ਗਏ ਵਾਹਨ ਵੀ ਜ਼ਬਤ ਕਰ ਲਏ ਗਏ ਨੇ ਤੇ ਆਸ ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਇਹ ਹਾਦਸਾ ਵਾਪਰਿਆ ਕਿਵੇਂ ਆ ਤੇ ਇਸ ਵਿੱਚ ਗਲਤੀ ਕਿਸ ਦੀ ਹੈ। ਕਾਰ ਚਾਲਕ ਤੇ ਬੁਲਟ ਚਾਲਕ ਦੋਨੋਂ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਦਕਿ ਬਾਈਕ ਸਵਾਰ ਦੀ ਥਾਂ ਹੀ ਮੌਤ ਹੋ ਗਈ ਹੈ ਜਿਸਦੇ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਇੱਕ ਕਾਰ ਬੁਲਟ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਈ ਹੈ ਜਿਸ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਅੰਮ੍ਰਿਤਸਰ ਜਲੰਧਰ ਦੇ ਮੁੱਖ ਮਾਰਗ ਤੇ ਵਾਪਰਿਆ ਹੈ ਜਿੱਥੇ ਰਈਆ ਦੇ ਨੇੜੇ ਪਹਿਲਾਂ ਇੱਕ ਕਾਰ ਬਾਈਕ ਦੇ ਵਿੱਚ ਵੱਜਦੀ ਹੈ ਤੇ ਉਧਰੋਂ ਇੱਕ ਬੁਲਟ ਵੀ ਇਸ ਕਾਰ ਦੇ ਵਿੱਚ ਆ ਵੱਜਦਾ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਕਾਰ ਸੜਕ ਦੇ ਕੰਢੇ ਜਾ ਕੇ ਪਲਟ ਜਾਂਦੀ ਹੈ। ਬੁਲਟ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ ਤਾਂ ਉਧਰ ਬਾਈਕ ਚਾਲਕ ਜਿਸਨੂੰ ਸਭ ਤੋਂ ਜ਼ਿਆਦਾ ਸੱਟਾਂ ਲੱਗਦੀਆਂ ਨੇ ਤਾਂ ਉਸਦੀ ਥਾਂ ਹੀ ਜਾਨ ਨਿਕਲ ਜਾਂਦੀ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਸੜਕ ਤੇ ਪਲਟੀ ਹੋਈ ਕਾਰ ਦੇਖ ਕੇ ਤੁਸੀਂ ਉਸਦਾ ਹਾਲ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਰਹੀ ਹੋਏਗੀ। ਉਧਰ ਬੁਲਟ ਜਿਹੜਾ ਆ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਹੈ। ਸੱਟਾਂ ਬੁਲਟ ਚਾਲਕ ਨੂੰ ਵੀ ਲੱਗੀਆਂ ਨੇ। ਦੂਜੇ ਪਾਸੇ ਬਾਈਕ ਸਵਾਰ ਜੋ ਇਸ ਹਾਦਸੇ ਦੀ ਚਪੇਟ ਚ ਆਇਆ ਉਸਦੀ ਤਾਂ ਥਾਂ ਹੀ ਜਾਨ ਨਿਕਲ ਗਈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਲਾਸ਼ ਨੂੰ ਕਬਜ਼ੇ ਚ ਲਿਆ ਹੈ ਤੇ ਨੁਕਸਾਨੇ ਗਏ ਵਾਹਨ ਵੀ ਜ਼ਬਤ ਕਰ ਲਏ ਗਏ ਨੇ ਤੇ ਆਸ ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਇਹ ਹਾਦਸਾ ਵਾਪਰਿਆ ਕਿਵੇਂ ਆ ਤੇ ਇਸ ਵਿੱਚ ਗਲਤੀ ਕਿਸ ਦੀ ਹੈ। ਕਾਰ ਚਾਲਕ ਤੇ ਬੁਲਟ ਚਾਲਕ ਦੋਨੋਂ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਦਕਿ ਬਾਈਕ ਸਵਾਰ ਦੀ ਥਾਂ ਹੀ ਮੌਤ ਹੋ ਗਈ ਹੈ ਜਿਸਦੇ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਇੱਕ ਕਾਰ ਬੁਲਟ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਈ ਹੈ ਜਿਸ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਅੰਮ੍ਰਿਤਸਰ ਜਲੰਧਰ ਦੇ ਮੁੱਖ ਮਾਰਗ ਤੇ ਵਾਪਰਿਆ ਹੈ ਜਿੱਥੇ ਰਈਆ ਦੇ ਨੇੜੇ ਪਹਿਲਾਂ ਇੱਕ ਕਾਰ ਬਾਈਕ ਦੇ ਵਿੱਚ ਵੱਜਦੀ ਹੈ ਤੇ ਉਧਰੋਂ ਇੱਕ ਬੁਲਟ ਵੀ ਇਸ ਕਾਰ ਦੇ ਵਿੱਚ ਆ ਵੱਜਦਾ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਕਾਰ ਸੜਕ ਦੇ ਕੰਢੇ ਜਾ ਕੇ ਪਲਟ ਜਾਂਦੀ ਹੈ। ਬੁਲਟ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ ਤਾਂ ਉਧਰ ਬਾਈਕ ਚਾਲਕ ਜਿਸਨੂੰ ਸਭ ਤੋਂ ਜ਼ਿਆਦਾ ਸੱਟਾਂ ਲੱਗਦੀਆਂ ਨੇ ਤਾਂ ਉਸਦੀ ਥਾਂ ਹੀ ਜਾਨ ਨਿਕਲ ਜਾਂਦੀ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਸੜਕ ਤੇ ਪਲਟੀ ਹੋਈ ਕਾਰ ਦੇਖ ਕੇ ਤੁਸੀਂ ਉਸਦਾ ਹਾਲ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਰਹੀ ਹੋਏਗੀ। ਉਧਰ ਬੁਲਟ ਜਿਹੜਾ ਆ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਹੈ। ਸੱਟਾਂ ਬੁਲਟ ਚਾਲਕ ਨੂੰ ਵੀ ਲੱਗੀਆਂ ਨੇ। ਦੂਜੇ ਪਾਸੇ ਬਾਈਕ ਸਵਾਰ ਜੋ ਇਸ ਹਾਦਸੇ ਦੀ ਚਪੇਟ ਚ ਆਇਆ
ਉਸਦੀ ਤਾਂ ਥਾਂ ਹੀ ਜਾਨ ਨਿਕਲ ਗਈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਲਾਸ਼ ਨੂੰ ਕਬਜ਼ੇ ਚ ਲਿਆ ਹੈ ਤੇ ਨੁਕਸਾਨੇ ਗਏ ਵਾਹਨ ਵੀ ਜ਼ਬਤ ਕਰ ਲਏ ਗਏ ਨੇ ਤੇ ਆਸ ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਇਹ ਹਾਦਸਾ ਵਾਪਰਿਆ ਕਿਵੇਂ ਆ ਤੇ ਇਸ ਵਿੱਚ ਗਲਤੀ ਕਿਸ ਦੀ ਹੈ। ਕਾਰ ਚਾਲਕ ਤੇ ਬੁਲਟ ਚਾਲਕ ਦੋਨੋਂ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਦਕਿ ਬਾਈਕ ਸਵਾਰ ਦੀ ਥਾਂ ਹੀ ਮੌਤ ਹੋ ਗਈ ਹੈ, ਜਿਸ ਦੇ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ। ਇੱਕ ਕਾਰ ਬੁਲਟ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਈ ਹੈ, ਜਿਸ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਅੰਮ੍ਰਿਤਸਰ ਜਲੰਧਰ ਦੇ ਮੁੱਖ ਮਾਰਗ ਤੇ ਵਾਪਰਿਆ ਹੈ, ਜਿੱਥੇ ਰਈਆ ਦੇ ਨੇੜੇ ਪਹਿਲਾਂ ਇੱਕ ਕਾਰ ਬਾਈਕ ਦੇ ਵਿੱਚ ਵੱਜਦੀ ਹੈ ਤੇ ਉਧਰੋਂ ਇੱਕ ਬੁਲਟ ਵੀ ਇਸ ਕਾਰ ਦੇ ਵਿੱਚ ਆ ਵੱਜਦਾ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਕਾਰ ਸੜਕ ਦੇ ਕੰਢੇ ਜਾ ਕੇ ਪਲਟ ਜਾਂਦੀ ਹੈ। ਬੁਲਟ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ ਤਾਂ ਉਧਰ ਬਾਈਕ ਚਾਲਕ, ਜਿਸਨੂੰ ਸਭ ਤੋਂ ਜ਼ਿਆਦਾ ਸੱਟਾਂ ਲੱਗਦੀਆਂ ਨੇ, ਤਾਂ ਉਸਦੀ ਥਾਂ ਹੀ ਜਾਨ ਨਿਕਲ ਜਾਂਦੀ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਸੜਕ ਤੇ ਪਲਟੀ ਹੋਈ ਕਾਰ ਦੇਖ ਕੇ ਤੁਸੀਂ ਉਸਦਾ ਹਾਲ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਜ਼ੋਰਦਾਰ ਰਹੀ ਹੋਏਗੀ। ਉਧਰ ਬੁਲਟ ਜਿਹੜਾ ਆ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਹੈ, ਸੱਟਾਂ ਬੁਲਟ ਚਾਲਕ ਨੂੰ ਵੀ ਲੱਗੀਆਂ ਨੇ। ਦੂਜੇ ਪਾਸੇ ਬਾਈਕ ਸਵਾਰ ਜੋ ਇਸ ਹਾਦਸੇ ਦੀ ਚਪੇਟ ਚ ਆਇਆ, ਉਸਦੀ ਤਾਂ ਥਾਂ ਹੀ ਜਾਨ ਨਿਕਲ ਗਈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਲਾਸ਼ ਨੂੰ ਕਬਜ਼ੇ ਚ ਲਿਆ ਹੈ ਤੇ ਨੁਕਸਾਨੇ ਗਏ ਵਾਹਨ ਵੀ ਜ਼ਬਤ ਕਰ ਲਏ ਗਏ ਨੇ ਤੇ ਆਸ ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਇਹ ਹਾਦਸਾ ਵਾਪਰਿਆ ਕਿਵੇਂ ਆ ਤੇ ਇਸ ਵਿੱਚ ਗਲਤੀ ਕਿਸ ਦੀ ਹੈ। ਕਾਰ ਚਾਲਕ ਤੇ ਬੁਲਟ ਚਾਲਕ ਦੋਨੋਂ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਦਕਿ ਬਾਈਕ ਸਵਾਰ ਦੀ ਥਾਂ ਹੀ ਮੌਤ ਹੋ ਗਈ ਹੈ, ਜਿਸ ਦੇ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ।